जस पंजाबी देख रहे सारे दर्शकों का जी आया नूं मैं हाँ तुहाडे नाल हरकीरत सिंह आलूवालिया लैके हाजिर हाँ तुहाडा हरमन प्यारा शो अज का मुद्दा यूके अते यूरोप दे विच वसदे सारे व्यूअर्स नूं मेरी तरफों प्यार भरी सत श्री अकाल। दोस्तों रोज़ाना की तरह असी अज भी उन्हां मसलियां दे उत्ते विचार वटांदरा करांगे जो कि नैशनल अते इंटरनैशनल प्लेटफॉर्म दे उत्ते गंभीर मसले बने हुए हैं। मसले चाहे धार्मिक होण, समाजिक होण या फिर सियासत नाल जुड़े होण या फिर अजिहे मसले होण जो कि वाकई ही सोशल मीडिया दे उत्ते या फिर वक् वक् मीडिया दे उत्ते जिन्होंने तुल फड़ी हुई है और भगदे मसले बनते जा रहे हैं। कई मसले अजे हैं जो कि चाहे वह सियासतदानां दी देन होए चाहे वह अपनियां गलतियां होण भावें उन्हूं सुलझाउण दी हजे तक कोशिश नहीं की जाती लेकिन कई मसले अजिहे हन जिन्हां दे विच वाकई ही लगता है कुछ ना कुछ तो है और उन्हूं असी कोशिश करते हैं कि तुहाडे सामने लैके आईए और फिर उस मुतलक तुसी अपने विचार साढ़े नाल सांझा करदे हो सानू फोन कॉल्स करदे हो और अपने जिहड़े फीडबैक्स ने वो तुसी सानू देंदे हो। लगता किथे ना किथे यह संताप जिहड़ा हंडाणा पै रहा है 1947 तो बाद असी इशूज तो करते हैं असी इशूज के उत्ते गलतां करते हैं डायलॉग तो हुंदा कंक्लूजन भी तुसी कढ़दे हो लेकिन कभी कभार सानू लगता है कि यह सानू गुमराह किया जा रहा है या फिर सानू कन्फ्यूज किया जा रहा है या फिर साडे सेंटीमेंट्स नाल खेडिया जा रहा है क्योंकि पॉलिटिकल पार्टीज़ का एजेंडा हुंदा है कि वह अपनी गवर्नेंस नू जारी रखन। कोई नहीं चाहता कि अज मेरे को सत्ता है तो मेरे तो सत्ता छिन जाए यह कोई भी पॉलिटिकल पार्टी नहीं चाहेगी। उन्हों गेन करन दे लई वो बदस्तूर जिहड़ी कोशिश है वह जारी रखती है ताकि अगर मैं अज सी एम हाँ तो मैं नैक्सट इनिंग्स दे विच भी सी एम ही रहा अज मैं एम एल ए हाँ तो नैक्सट इनिंग्स दे विच भी मैं एम एल ए रहा। यह हर पोलीटिकल पार्टी हर पोलीटिशन यह जहन दे विच चलता होया रोड मैप तैयार करता है अपने पोलीटिकल करियर दे लई और पार्टी दे पोलीटिकल करियर दे लई। यह भावें असी सिर्फ यह ना कहीए कि यह सिर्फ पंजाब दे विच हुंदा है या फिर भारत के दूजे सूबियां दे विच हुंदा है या फिर सिर्फ भारत के अंदर ही हुंदा लेकिन यह जिहड़ा रूट मैप है यह वक् वक् होर मुल्कां दे विच भी हुंदा उन्हां दे स्टेट दे विच भी हुंदा फॉर एग्जाम्पल लंडन दे विच भी हुंदा पैरिस दे विच भी हुंदा। तो हर पॉलिटिकल पार्टी चाहती है कि असी रोड मैप तैयार करके अगली इनिंग्स किवें खेडनी है उस वल जाइए। कई पार्टियां जिहड़ी है वह सकारात्मक सोच दे नाल अगे वधदी हैं कि असी पॉलिटिकल एजेंडा जिहड़ा पॉजिटिव वे दे नाल अगे लैके जाना। मैं गल कर रहा विदेशों दे विच लेकिन जेकर मैं स्ट्रक्चर पंजाब दा देखा और पंजाब दी पॉलिटिकल पार्टीज़ दा देखा तो 1947 तो बाद 2018 यानी कि लगभग 70-75 साल हो गए एंड व्हेन वी टॉक अबाउट दी स्ट्रक्चर ऑफ पॉलिटिकल पार्टीज़ इन पंजाब डेफिनेटली वी गेट डिसअपॉइंटेड असी डिसअपॉइंट हो जाने क्योंकि मसले इशूज इंफ्रास्ट्रक्चर डेवलपमेंट्स वो उत्थे दे उत्थे पए ने उन्हां दे उत्ते हजे तक कोई विचार वटांदरा नहीं होया और ना ही रोड मैप तैयार किया गया। विचार वटांदरा मैनूं लगता है कई बार हो चुकिया और इस मुतलक कई पार्टी जिहड़ी है पंजाब दे विच जिन्हां ने राज कीता उन्होंने उस मुतलक सोचिया कभी नहीं सोचिया और उदा खामियाजा भुगतना पिया खुद आप पॉलिटिशनां नूं या फिर खुद आप वसनीकां नूं।
लेकिन मुद्दे उत्थे दे उत्थे ही। ब्लू स्टार ऑपरेशन, झूठे मुकाबले, दरबार साहब के उत्ते अटैक, कई घल्लूकारे अजिहे वापरे जो कि सुनते ही साढ़े मन नूं बहुत ठेस पहुँचती है और अखां साड़ियां नम हो जांदियां। अज भी अजिहे कई केस भी वापरे। 1984 पहला रॉयट्स किया गया, फिर जेनोसाइड की लड़ाई चली। जेनोसाइड की लड़ाई तुसी लोगों ने जीती, विदेशों के वसदे समुची संगत ने जीती, लेकिन अज भी भारत उन्हूं दंगा ही मनिया जाता। भावें अमेरिका की कैनीकट होवे, भावें अमेरिका दे विच कैलिफोर्निया होवे, भावें अमेरिका की पेंसिलवेनिया स्टेट होवे, भावें अमेरिका की न्यूयॉर्क स्टेट होवे, भावें अमेरिका की न्यू जर्सी स्टेट होवे, वख-वख स्टेटां दे विच असैंबली दे विच इहनूं जेनोसाइड करार दिता गया है। लेकिन लड़ाई सिर्फ जेनोसाइड की नहीं है, लड़ाई है कि अज तक वो परिवारों को इंसाफ मिलिया। मैनूं लगता है कि कितें ना कितें पार्टीज़ ने जिहड़ियां वख-वख सियासी पार्टियां हन उन्होंने सियासी लाहा लैण दे लई अजिहे मुद्दियां नूं क्रिएट किया ताकि जिहड़े सेंटीमेंट्स ने वह पब्लिक दे हर्ट होण और उहदा जिहड़ा खामियाजा है वह पार्टी नूं भुगतना पए और उहदा फायदा जिहड़ी है दूजी ओपोजिशन पार्टी है वह चक के लै जाए। यह एक हजे तक जिहड़ा इतिहास है साडे पंजाब दा वह इसी दिशा दे वल सानूं लैके जाउंदा कि इट इज़ जस्ट टू मेक योर सेंटीमेंट्स हर्ट, इट इज़ जस्ट टू मेक टू कन्वर्ट, इट इज़ जस्ट टू मेक योर माइंड टू डिफरेंट थिंग्स दूजे एंगल दे वल लैके चला जाता ताकि तुसी उस बारे सोचो ही ना, तुहाडा जिहड़ा जहन है वह इसी बारे सोचता रहे क्योंकि असी भावुक अपने धर्म नूं लैके, असी भावुक अपने रिलीजियस एक्सपैक्ट्स नूं लैके, असी भावुक अपने कल्चर बारे, असी भावुक हाँ जेकर साढ़े नाल कोई अजिही गल हुंदी है, क्योंकि कई केसेस ए भी है कि अज किसी नूं डिस्क्रिमिनेट किया गया, अज किसी सिख नूं पग लाउण दे लई मजबूर किया गया, क्योंकि दिस इज़ समथिंग विच इज़ वेरी क्लोज टू आर हर्ट, साडे दिल दे नाल मसले जुड़े हुए ने। लेकिन तुसी हिस्ट्री उठा के देख लो पंजाब दी, आज़ादी तो बाद हुण तक मसलियां दा भंडार है और वह मसले सिर्फ मैक्सीमम तुसी स्ट्रेंथ देखना इट विल बी दी धार्मिक मसले, वो सारे धार्मिक मसले होणगे ताकि तुहाडे जिहड़े सेंटीमेंट्स ने वह हर्ट होण। और यह भी स्टडी असी की कि जद जद चोणां नज़दीक आउंदी है यह मसले होर भकदे जांदे हन। जद एक समा सीगा पंजाब दे विच जद श्रोमणी अकाली दल नूं होंद दे विच आना सीगा, जिथे कांग्रेस मजबूत हो रही सीगी तो श्रोमणी अकाली दल ने अपने मुद्दे चके, मोर्चे खोले और जद कांग्रेस नूं लग्या कि श्रोमणी अकाली दल हावी हो रही है तो उन्होंने उन्होंने दबाउण दे लई कई अजिहे प्रयास किए जिस करके कांग्रेस नूं दिखाउण दी कोशिश की गई कि यह पार्टी जिहड़ी है यह सिखां दे खिलाफ है। कदी कभार सिखां दे प्रति श्रोमणी अकाली दल ने अपनी हिमायत की कि असी सिखां दे नाल जुड़े हुए और अज तक उही चलदा होया पंजाब दे विच आ रहा। दिस इज़ अ हिस्ट्री ऑफ लास्ट 70 ईयर्स विच इज़ सेम रिपीटिंग एवरीथिंग, न्यू थिंग, न्यू इशूज, एवरीथिंग एवरी डे। यू कैन सी सुखबीर बादल जिहड़े ने कैप्टन अमरिंदर सिंह दे उत्ते तंज कस रहे ने, कैप्टन अमरिंदर सिंह जिहड़े ने सुखबीर बादल दे उत्ते तंज कस रहे ने। अजकल सुखपाल खहरा ने भी कॉन्ट्रोवर्सी जिहड़ी है उन्हां दी भी बदस्तूर जा रही है, अजकल सुखपाल खहरा दे उत्ते भी लगातार तंज कसे जा रहे ने। तां हुण एक सिर्फ माहौल यह बनिया होया कि एक दूजे दे उत्ते तंज कसो और अपनी पार्टी नूं चमकाओ, अपनी पॉलिटिकल छवि नूं चमकाओ और अपने आप नूं बचाओ ताकि असी वापस मुड़ तो MLA बन सकीए, चीफ मिनिस्टर बन सकीए, कौंसलर बन सकीए, मैंबर ऑफ पार्लीमेंट बन सकीए। लेकिन क्यों नहीं दूजे मुल्कां दे वांग डायलॉग होंदा डेवलपमेंट्स नूं लैके, क्यों नहीं दूजे मुल्कां दे वांग डायलॉग होंदा एजुकेशन सैक्टर नूं किस तरीके नाल स्ट्रोंग किया जाए, क्यों नहीं डायलॉग होंदा कि हेल्थ सैक्टर नूं किस तरीके नाल स्ट्रोंग किया जाए, क्यों नहीं डायलॉग होंदा कि पानी जिहड़ा पंजाब दा इन्ने हेठां जा रहा है, इन्ने
ਥੱਲੇ ਜਾ ਚੁੱਕਿਆ ਕਿ ਆਉਣ ਵਾਲੇ 15 ਸਾਲਾਂ ਦੇ ਵਿੱਚ ਰਿਪੋਰਟ ਕਹਿੰਦੀ ਹੈ ਕਿ ਰੇਗਿਸਤਾਨ ਤੱਕ ਬਣ ਸਕਦਾ ਪੰਜਾਬ, ਕਿਉਂ ਨਹੀਂ ਇਸ ਮੁਤਲਕ ਡਾਇਲੋਗ ਹੁੰਦਾ, ਕਿਉਂ ਨਹੀਂ ਮੀਡੀਆ ਦੇ ਵਿੱਚ ਇਹ ਗੱਲਾਂ ਹੁੰਦੀ ਕਿ ਅੱਜ 7500 ਕਰੋੜ ਰੁਪਏ ਜਿਹੜੇ ਨੇ ਉਹ ਮੋਹਾਲੀ ਦੇ ਵਿੱਚ ਇੱਕ ਯੂਨੀਵਰਸਿਟੀ ਖੁੱਲ੍ਹਣ ਜਾ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਨੇ ਉਸ ਚੀਜ਼ ਦਾ ਐਲਾਨ ਕੀਤਾ, ਕਿਉਂ ਨਹੀਂ ਮੀਡੀਆ ਦੇ ਵਿੱਚ ਇਹਨਾਂ ਗੱਲਾਂ ਦਾ ਐਲਾਨ ਹੁੰਦਾ ਕਿ ਅੱਜ ਹੈਲਥ ਸੈਕਟਰ ਨੂੰ ਲੈ ਕੇ ਹੋਸਪਿਟਲ ਬਣਨ ਜਾ ਰਿਹਾ ਔਰ ਜੋ ਏਮਸ ਦਾ ਵਾਅਦਾ ਕੀਤਾ ਸੀਗਾ ਬਠਿੰਡਾ ਦੇ ਵਿੱਚ ਉਹ ਅੱਜ ਤੱਕ ਕਿੱਥੇ ਹੈ, ਕਿੱਥੇ ਤੱਕ ਉਹਦਾ ਰੋਡ ਮੈਪ ਪਹੁੰਚਿਆ, ਕਿਉਂ ਨਹੀਂ ਇਹਨਾਂ ਬਾਰੇ ਗੱਲ ਹੁੰਦੀ? ਕਿਉਂਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਸਾਡੀ ਆਪਣੀ ਆਪ ਦੀ ਗਲਤੀ ਹੈ ਕਿ ਅਸੀਂ ਉਹਨਾਂ ਇਸ਼ੂਆਂ ਦੇ ਵੱਲ ਆਪਣਾ ਧਿਆਨ ਭਟਕਾ ਲੈਂਦੇ, ਕਿਉਂ ਨਹੀਂ ਅਸੀਂ ਸਰਕਾਰ ਨੂੰ ਜਾਗਰੂਕ ਕਰਦੇ ਕਿ ਤੁਸੀਂ ਇਸ ਬਾਰੇ ਦੱਸੋ ਕਿ ਤੁਹਾਡਾ ਕੀ ਪਲੈਨਿੰਗ ਹੈ, ਐਜੂਕੇਸ਼ਨ ਬਾਰੇ ਤੁਹਾਡਾ ਕੀ ਪਲੈਨਿੰਗ ਹੈ, ਤੁਹਾਡੀ ਹੈਲਥ ਬਾਰੇ ਕੀ ਪਲੈਨਿੰਗ ਹੈ, ਤੁਹਾਡੀ ਪੈਨਸ਼ਨ ਸਕੀਮਸ ਬਾਰੇ ਕੀ ਪਲੈਨਿੰਗ ਹੈ, ਪੰਜਾਬ ਦੇ ਵਿੱਚ ਜਿਹੜੇ ਮਾਂ ਪਿਓ ਬਜ਼ੁਰਗ ਹੋ ਜਾਣਗੇ ਉਹਨਾਂ ਲਈ ਤੁਸੀਂ ਕੀ ਸੋਚ ਰਹੇ ਹੋ ਅਗੇ ਇਨ ਫਿਊਚਰ, ਬੱਚਿਆਂ ਲਈ ਕੀ ਸੋਚ ਰਹੇ ਹੋ, ਡਰੱਗਸ ਕਿਵੇਂ ਖਤਮ ਕਰੋਗੇ, ਕੀ ਰੋਡ ਮੈਪ ਹੈ, ਬਾਰਡਰ ਸਟੇਟ ਹੈ, ਬਾਰਡਰ ਸਟੇਟ ਕਰਕੇ ਬਸ ਤੁਸੀਂ ਮੀਡੀਆ ਦੇ ਵਿੱਚ ਬਿਆਨ ਦਿਓਗੇ? ਸੋ ਦਿਸ ਇਜ਼ ਵਟ ਯੂ ਨੋ ਬਹੁਤ ਜ਼ਿਆਦਾ ਡਿਸਅਪੋਇੰਟ ਕਰਦਾ ਸਾਨੂੰ। ਔਰ ਜਦ ਮੈਂ ਅੱਜ ਪੜ੍ਹ ਰਿਹਾ ਸੀਗਾ ਅਤੇ ਅੱਜ ਕਿਤੇ ਨਾ ਕਿਤੇ ਮੈਨੂੰ ਸਵੇਰੇ ਹੀ ਮੇਰੇ ਜ਼ਹਿਨ ਦੇ ਵਿੱਚ ਆਇਆ ਜਦ ਮੈਂ ਆਈ ਵਾਜ਼ ਰੀਡਿੰਗ ਅ ਨਿਊਜ਼ ਪੇਪਰ ਕਿ ਪੂਰੀ ਅਖਬਾਰ ਦੇ ਵਿੱਚ ਦੇਰ ਇਜ਼ ਆਈ ਕੈਨ ਲਿਟਰਲੀ ਸੇ ਇਟ ਇਜ਼ ਨੌਨਸੈਂਸ। ਆਈ ਐਮ ਨੋਟ, ਮੈਂ ਕਿਸੇ ਅਖਬਾਰ ਨੂੰ ਨਹੀਂ ਇਸ ਟਾਈਮ ਉੱਥੇ ਉਹਦੀ ਨਿਖੇਧੀ ਕਰ ਰਿਹਾ, ਬਟ ਆਈ ਐਮ ਟਾਕਿੰਗ ਅਬਾਊਟ ਦ ਥਿੰਗਸ ਵਿਚ ਇਜ਼ ਗੋਇੰਗ ਔਨ। ਹੁਣ 2015 ਦੀ ਗੱਲ ਉਠਾ ਲਓ, ਅੱਜ ਜਿਹੜੀ ਖਬਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬੇਸਿਕਲੀ ਜਿਹੜਾ ਮੁੱਦਾ ਕਰਨ ਦਾ ਸਾਡਾ ਮਤਲਬ ਸੀਗਾ ਉਹ ਇਸ ਕਰਕੇ ਹੈਗਾ, 2015 ਦਾ ਬਾਈਬਲ ਕਲਾ ਕਾਂਡ ਅਸੀਂ ਗੱਲ ਕਰ ਲਈਏ, ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਮਾਮਲੇ ਦੀ ਗੱਲ ਕਰ ਲਈਏ, ਹੁਣ CBI ਦੀ ਜਾਂਚ ਹੋਏਗੀ। ਪਹਿਲਾਂ ਹੀ ਇੰਨੇ ਜਿਹੜੇ ਸਾਡੇ ਮਸਲੇ ਨੇ ਉਹ ਇੰਨੇ ਭਗਦੇ ਜਾ ਰਹੇ ਨੇ, ਉਹ ਇੰਨੇ ਮਸਲੇ ਹਜੇ ਤੱਕ ਗੰਭੀਰ ਨੇ, ਉਹਨਾਂ ਦੇ ਉੱਤੇ ਕੋਈ ਵਿਚਾਰ ਵਟਾਂਦਰਾ ਨਹੀਂ ਹੋਇਆ, ਹੁਣ ਇੱਕ ਨਵੀਂ ਮੈਨੂੰ ਲੱਗਦਾ ਕਿ ਦਿਸ ਇਜ਼ ਸਮਵੇਅਰ ਯੂ ਨੋ ਕਿ ਹੁਣ ਤੁਹਾਡੇ ਜਿਹੜੇ ਜ਼ਹਿਰ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲੇ ਇੰਨੇ ਸਾਰੇ ਮਸਲੇ ਪਏ ਹੋਏ ਨੇ, ਪਹਿਲੇ ਉਹਨਾਂ ਨੂੰ ਸਮਝਾ ਲਓ, ਪਹਿਲੇ ਉਹਨਾਂ ਨੂੰ ਸੁਲਝਾ ਲਓ, ਜਾਂ ਫਿਰ ਉਹਨਾਂ ਦੇ ਉੱਤੇ ਜਿਹੜੀ CBI ਜਾਂਚ ਚੱਲ ਰਹੀ ਹੈ ਉਹਦੇ ਉੱਤੇ ਉਹਨਾਂ ਨੂੰ ਤੁਸੀਂ ਪ੍ਰੈਸ਼ਰ ਪਾ ਕੇ ਲੈਟ ਦੈਟ ਉਹਨਾਂ ਨੂੰ ਤੁਸੀਂ ਕਿਤੇ ਨਾ ਕਿਤੇ ਸੋਲਵ ਕਰਨ ਦੀ ਕੋਸ਼ਿਸ਼ ਕਰੋ। ਆਈ ਡੋਂਟ ਅੰਡਰਸਟੈਂਡ, ਮੈਨੂੰ ਲੱਗਦਾ ਕਿ ਅਸੀਂ ਪਹਿਲੇ ਆਪਣੇ ਮਸਲੇ ਸੁਲਝਾਏ ਨਹੀਂ ਹੈਗੇ ਉਹਨਾਂ ਦੇ ਉੱਤੇ, ਹੋਰ ਅਸੀਂ ਆਈ ਵੈਲਕਮ ਦਿਸ ਸਟੈਪ ਕਿ ਚਲੋ CBI ਜਾਂਚ ਹੋਏਗੀ, ਕਿਉਂਕਿ 2015 ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਵਾਕਈ ਉਹਨੇ ਸਾਡੇ ਸੈਂਟੀਮੈਂਟਸ ਨੂੰ ਹਰਟ ਕੀਤਾ, ਲੇਕਿਨ ਇਹ ਹਾਦਸੇ ਵਾਪਰੇ ਕਿਉਂ? ਕਿ ਆਪਣੀ ਪੋਲੀਟੀਕਲ ਛਵੀ ਨੂੰ ਚਮਕਾਉਣ ਦੇ ਲਈ, ਆਪਣੀ ਪਾਰਟੀ ਨੂੰ ਚਮਕਾਉਣ ਦੇ ਲਈ, ਪੋਲੀਟੀਕਲ ਗੱਲਾਂ ਨੂੰ ਅੱਗੇ ਰੱਖਣ ਦੇ ਲਈ ਕਿ ਤੁਸੀਂ ਧਰਮ ਨਾਲ ਖੇਲੋਗੇ, ਹੁਣ ਤੁਸੀਂ ਸੈਂਟੀਮੈਂਟਸ ਨਾਲ ਖੇਲੋਗੇ, ਤਾਂ ਕਿ ਜਿਹੜੇ ਸਾਡੇ ਵਿਊਅਰਸ ਨੇ ਵਿਦੇਸ਼ਾਂ ਦੇ ਵਿੱਚ ਵਸਦੇ, ਜਿਹੜੇ ਸਾਡੇ ਪੰਜਾਬ ਦੇ ਲਈ ਵਚਨਬੰਧ ਨੇ, ਉਹ ਦੂਜੇ ਪਾਸੇ ਆਪਣਾ ਜ਼ਹਿਨ ਮੋੜ ਲੈਣ, ਦੂਜੇ ਪਾਸੇ ਆਪਣਾ ਜਿਹੜਾ ਦਿਮਾਗ ਹੈ ਉਹ ਮੋੜ ਲੈਣ? ਕਦ ਤੁਸੀਂ ਗੱਲ ਕਰੋਗੇ ਕਿ ਪੰਜਾਬ ਦਾ ਹੈਲਥ ਸੈਕਟਰ ਕਦ ਸਟਰੋਂਗ ਹੋਏਗਾ? ਕਦ ਤੁਸੀਂ ਗੱਲ ਕਰੋਗੇ ਕਿ ਪੰਜਾਬ ਦੇ ਵਿੱਚ ਪੰਜਾਬ ਬਾਕੀ ਡਰੱਗ ਫਰੀ ਸਟੇਟ ਹੋਏਗੀ? ਕਦ ਤੁਸੀਂ ਗੱਲ ਕਰੋਗੇ ਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਉੱਤੇ ਆਏਗਾ? ਕਦ ਤੁਸੀਂ ਕਰੋਗੇ ਕਿ ਪਾਣੀਆਂ ਦਾ ਜਿਹੜਾ ਮੁੱਦਾ ਤੁਸੀਂ ਉਹ ਸੁਲਝਾਓਗੇ? ਕਦ ਤੁਸੀਂ ਗੱਲ ਕਰੋਗੇ ਕਿ ਜਿਹੜਾ ਐਜੂਕੇਸ਼ਨ ਸੈਕਟਰ ਹੈ ਉਹ ਸਟਰੋਂਗ ਕਰੋਗੇ? ਕਦ ਤੁਸੀਂ ਕਹੋਗੇ ਕਿ ਜਿਹੜੀ ਸਾਡੀ ਆਂਗਨਵਾੜੀ ਵਰਕਰਸ ਹੈ ਉਹ ਖੁਸ਼ ਹੋਣਗੀਆਂ? ਕਦ ਤੁਸੀਂ ਕਹੋਗੇ ਕਿ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਪੈਨਸ਼ਨ ਮਿਲਣਗੀਆਂ? ਕਦ ਤੁਸੀਂ ਕਹੋਗੇ ਕਿ ਸਾਡਾ ਕਿਸਾਨ ਜਿਹੜਾ ਉਹ ਖੁਦਕੁਸ਼ੀ ਨਾ ਕਰੇ? ਮਤਲਬ ਕਿੱਥੇ ਗਈਆਂ ਇਹ ਗੱਲਾਂ, ਇਹ ਸਮਝ ਨਹੀਂ ਆਉਂਦੀਆਂ। ਔਰ ਦੂਜੀਆਂ ਗੱਲਾਂ ਦੇ ਉੱਤੇ ਅਸੀਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਸਾਡੇ ਉੱਤੇ ਹਾਵੀ ਹੁੰਦੀਆਂ ਇਹਨਾਂ ਗੱਲਾਂ ਨੂੰ ਲੈ ਕੇ। ਵੈਲਕਮ ਕਰਦੇ ਹਾਂ ਇਸ ਟਾਈਪ ਕਿ ਚਲੋ ਤੁਸੀਂ CBI ਦੀ ਜਾਂਚ ਕੀਤੀ, ਲੇਕਿਨ CBI ਦੀ ਜਾਂਚ ਦਾ ਮਤਲਬ ਇਹ ਨਹੀਂ ਕਿ ਤੁਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਸਨੀਕਾਂ ਨੂੰ, ਵਿਦੇਸ਼ ਦੇ ਵਿੱਚ ਵਸਦੇ ਪੰਜਾਬ ਦੇ ਉਹਨਾਂ ਵਸਨੀਕਾਂ ਨੂੰ ਜੋ ਕਿ ਵਚਨਬੰਧ ਨੇ ਆਪਣੇ ਪੰਜਾਬ ਦੇ ਲਈ, ਤੁਸੀਂ ਉਹਨਾਂ ਨੂੰ ਹੁਣ ਇਸ ਪਾਸੇ ਮੋੜ ਦਿਓਗੇ? ਮੈਂ ਸਵਾਗਤ ਕਰਦਾ ਬਰਗਾੜੀ ਮੋਰਚੇ ਦਾ, ਜਿਨ੍ਹਾਂ ਨੇ ਮੋਰਚਾ ਲਾ ਕੇ ਹਟਿਆ ਔਰ ਜਿਨ੍ਹਾਂ ਨੇ ਸਰਕਾਰ ਦੇ ਉੱਤੇ ਇਹ ਪ੍ਰੈਸ਼ਰ ਕ੍ਰੀਏਟ ਕੀਤਾ, ਲੇਕਿਨ ਕਿਸ ਤਰੀਕੇ ਦੀ ਕਿ ਤੁਸੀਂ ਬਿਆਨਬਾਜ਼ੀ ਕਰ ਰਹੇ? ਸ਼੍ਰੋਮਣੀ ਅਕਾਲੀ ਦਲ ਕਹਿੰਦਾ ਇਹ ਕਾਂਗਰਸ ਦਾ ਸਿਆਸੀ ਸਟੰਟ ਹੈ, ਇਹ ਕਾਂਗਰਸ ਨੇ ਸਿਰਫ ਆਪਣੇ ਆਪ ਨੂੰ ਚਮਕਾਉਣ ਦੇ ਲਈ ਕੀਤਾ ਹੈ, ਇਹ ਸਿੱਖਾਂ ਦੇ ਪਹਿਰੇਦਾਰ ਨਹੀਂ ਹੈਗੇ, ਇਹ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਨੇ, ਸਿੱਖਾਂ ਦੇ ਮਸਲੇ ਦੇ ਉੱਤੇ ਕਾਂਗਰਸ ਬੋਲਦੀ ਨਹੀਂ, ਅਤੇ ਤੁਸੀਂ ਬੋਲ ਲੈਂਦੇ 10 ਸਾਲ ਤੁਸੀਂ ਰਹੇ ਹੋ ਸੱਤਾ ਦੇ ਵਿੱਚ, ਤੁਸੀਂ ਬੋਲ ਲੈਂਦੇ, ਤੁਸੀਂ ਕਰ ਲੈਂਦੇ, ਤੁਸੀਂ ਗੱਲ ਕਰਦੇ ਡਿਵੈਲਪਮੈਂਟਸ ਬਾਰੇ, ਤੁਸੀਂ ਗੱਲ ਕਰਦੇ ਵਿਕਾਸ ਦੇ ਬਾਰੇ, ਤੁਸੀਂ ਕਿਉਂ ਨਹੀਂ ਕੀਤੀ? ਮਤਲਬ ਕਹਿਣ ਦਾ ਭਾਵ ਹੈ ਕਿ ਕਾਂਗਰਸ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਆਰੋਪ ਲਗਾਏਗੀ, ਉਹ ਉਹਨਾਂ ਦੇ ਉੱਤੇ ਪ੍ਰਤੀਰੋਪ ਲਗਾ ਕੇ ਇੱਕ ਦੂਜੇ ਦੀ ਰਾਜਨੀਤੀ ਚਮਕਾਉਣਗੇ, ਹੋਰ ਮੁੱਦੇ ਜਿਹੜੇ ਨੇ ਉਹ ਦੱਬਦੇ ਰਹਿ ਜਾਣਗੇ, ਧਰਮ 'ਚ ਜਿਹੜੇ ਮਸਲੇ ਨੇ ਉਹਨਾਂ ਨੂੰ ਤੁਸੀਂ ਉਠਾਓਗੇ ਔਰ ਸਿਆਸੀ ਮਸਲਿਆਂ ਨੂੰ ਉਠਾਓਗੇ, ਧਰਮ ਜਿਹੜਾ ਉਹ ਥੱਲੇ ਹੋ ਜਾਏਗਾ, ਸਿਆਸੀ ਜਿਹੜੀ ਗੱਲਾਂ ਨੇ ਉਹ ਉੱਤੇ ਹੋ ਜਾਣਗੀਆਂ। ਇਹੀ ਜਿਹੜੀ ਗੱਲਾਂ ਨੇ ਵਾਕਈ ਹੀ ਸਾਨੂੰ ਪਰੇਸ਼ਾਨ ਕਰਦੀਆਂ ਹਨ, ਇਹੀ ਉਹ ਗੱਲਾਂ ਨੇ ਜੋ ਵਾਕਈ ਸਾਨੂੰ ਸੋਚਣ ਦੇ ਵਿੱਚ ਮਜਬੂਰ ਕਰਦੀਆਂ ਹਨ।
ਆਗਿਆ ਪਈ ਹੈ ਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੁਸੀਂ ਕਿਸ ਤਰੀਕੇ ਨਾਲ, ਹਾਓ ਯੂ ਗਾਇਸ ਕੈਨ ਥਿੰਕ ਕਿ ਤੁਸੀਂ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੜਕਾਂ ਦੇ ਉੱਤੇ ਰੋੜ ਦੋਗੇ? ਆਈ ਡੋਂਟ ਨੋ, ਠੀਕ ਹੈ ਸੀਬੀਆਈ ਜਾਂਚ ਕਰ ਰਹੀ ਹੈ ਹੁਣ ਬਾਈਬਲ ਕਲਾ ਕਾਂਡ ਜਿਹੜਾ, ਉਹਦੀ ਵੀ ਸੀਬੀਆਈ ਜਾਂਚ ਕਰੇਗੀ, ਬਟ ਹਾਓ ਯੂ ਕੈਨ, ਤੁਸੀਂ ਕੀ ਪ੍ਰੂਫ ਕਰ ਸਕਦੇ ਹੋ ਕਿ ਤੁਸੀਂ ਅਸਲੀ ਸਿੱਖ ਹੋ? ਜਿਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਆਪਣੀ ਜ਼ਿੰਦਗੀ ਤੋਂ ਵੀ ਜ਼ਿਆਦਾ ਪਿਆਰ ਕਰਦੇ ਹਾਂ, ਤੁਸੀਂ ਉਹਨਾਂ ਨੂੰ ਸੜਕਾਂ ਦੇ ਉੱਤੇ ਰੋੜੋਗੇ? ਆਰੋਪ ਲਗਾਉਂਦੇ ਹੋ ਕਿ ਉਸ ਤੋਂ ਬਾਅਦ ਜਿਹੜਾ ਬਾਬਾ ਰਾਮ ਰਹੀਮ ਦੇ ਸਮਰਥਕ ਨੇ, ਅਨਿਆਈ ਨੇ, ਉਹਨਾਂ ਨੇ ਕੀਤਾ। ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਕਿ ਕਾਂਗਰਸ ਨੇ ਕੀਤਾ, ਕਾਂਗਰਸ ਕਹਿੰਦੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਹੁਣ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਲਜ਼ਾਮ ਲੱਗਣ ਕਿ ਆਮ ਆਦਮੀ ਪਾਰਟੀ ਨੇ ਕੀਤਾ। ਬਸ ਚਲੇਗਾ ਇਹਨਾਂ ਤੋਂ ਇਹ ਕਹਿਣਗੇ ਕਿ ਬਸਪਾ ਨੇ ਕੀਤਾ। ਮਤਲਬ ਵਟ ਵੀ ਵਾਂਟ ਟੂ ਡਿਲੀਵਰ ਟੂ ਦੀ ਸੋਸਾਇਟੀ, ਕਿ ਮੁੱਦਿਆਂ ਦੇ ਉੱਤੇ ਗੱਲ ਨਾ ਕਰੋ, ਅਜਿਹੇ ਮੁੱਦਿਆਂ ਨੂੰ ਅੱਗੇ ਲਿਆ ਕੇ ਧਰਮ ਨਾਲ ਖੇਲ ਕੇ ਲੋਕਾਂ ਦੇ ਸੈਂਟੀਮੈਂਟਸ ਨੂੰ ਹਰਟ ਕਰੋ। ਕਿਉਂ ਨਹੀਂ ਹੋਣਗੇ ਲੋਕਾਂ ਦੇ ਸੈਂਟੀਮੈਂਟਸ? ਵਾਕਈ ਹੋਣਗੇ, ਜੇਕਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਅਜਿਹੀ ਬੇਅਦਬੀ ਕਰੋਗੇ ਤਾਂ ਬਿਲਕੁਲ ਸਾਡੇ ਸੈਂਟੀਮੈਂਟਸ ਹਰਟ ਹੋਣਗੇ। ਲੇਕਿਨ ਸੈਂਟੀਮੈਂਟਸ ਹਰਟ ਦਾ ਤੁਹਾਨੂੰ ਇੱਕ ਕਾਰਨ ਮਿਲ ਚੁੱਕਿਆ, ਜਿਸ ਕਰਕੇ ਤੁਸੀਂ ਹੁਣ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਜਿਸ ਕਰਕੇ ਤੁਸੀਂ ਲੋਕਾਂ ਨੂੰ ਚਾਹੁੰਦੇ ਹੋ ਕਿ ਉਸ ਪਾਸੇ ਨਾ ਸੋਚਣ, ਇਸ ਪਾਸੇ ਸੋਚਦੇ ਰਹਿਣ। ਮੈਂ ਵੇਖ ਪਾ ਰਿਹਾ ਕਿ ਕਾਲਰਸ ਨੇ ਮੈਨੂੰ ਕਾਲਸ ਕਰਨੀ ਸ਼ੁਰੂ ਕਰ ਦਿੱਤੀਆਂ ਹਨ। ਮੈਂ ਬਿਲਕੁਲ ਤੁਹਾਡੀ ਗੱਲਾਂ ਨਾਲ ਸਹਿਮਤ ਹਾਂ, ਤੁਹਾਡੇ ਮਨ ਦੇ ਵਿੱਚ ਵੀ ਅਜਿਹੀ ਗੱਲਾਂ ਚੱਲਦੀਆਂ ਹੋਣਗੀਆਂ। ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਅੱਜ ਤੁਸੀਂ ਮੈਨੂੰ ਕਾਲ ਕਰਕੇ ਆਪਣੇ ਵੀ ਵਿਚਾਰ ਮੇਰੇ ਨਾਲ ਸਾਂਝਾ ਕਰੋਗੇ ਔਰ ਇਸ ਗੱਲ ਦੇ ਉੱਤੇ ਅਸੀਂ ਅੱਜ ਵਿਚਾਰ ਵਟਾਂਦਰਾ ਕਰਾਂਗੇ। ਮੈਂ ਤੁਹਾਨੂੰ ਖਬਰ ਦੱਸ ਦੇਵਾਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਫੈਸਲਾ ਲਿਆ ਕਿ ਜਿਹੜੇ ਬਾਈਬਲ ਕਲਾ ਗੋਲੀ ਕਾਂਡ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਸੀਗੀ ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਏਗਾ। ਅਤੇ ਹਿਮਾਇਤ ਕੀਤੀ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ, ਹਿਮਾਇਤ ਕੀਤੀ ਸੀਗੀ ਟਕਸਾਲ ਨੇ ਵੀ, ਹਿਮਾਇਤ ਕੀਤੀ ਸੀਗੀ ਸਾਰਿਆਂ ਨੇ ਕਿ ਚਲੋ ਇਹ ਕੌਮੀ ਮਸਲਾ ਹੈਗਾ, ਬਰਗਾੜੀ ਮੋਰਚਾ ਨੂੰ ਸਪੋਰਟ ਕਰਨਾ ਚਾਹੀਦਾ, ਇਹਦੇ ਪਿੱਛੇ ਸਿਆਸਤ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਇਹ ਪੋਲੀਟੀਕਲ ਸਟੰਟ ਹੈ, ਅਤੇ ਵੱਖ ਵੱਖ ਜਿਹੜੀ ਪ੍ਰਤੀਕਿਰਿਆ ਹੈਗੀਆਂ ਉਹ ਪੰਜਾਬ ਦੇ ਵਿੱਚ ਸੁਣਨ ਨੂੰ ਮਿਲੀਆਂ ਜਦ CBI ਜਾਂਚ ਦੀ ਗੱਲ ਸਾਹਮਣੇ ਆ ਰਹੀ ਸੀਗੀ ਔਰ ਜਦ ਉਹਨੂੰ ਅਮਲੀ ਜਾਮਾ ਅਪਣਾਇਆ ਗਿਆ ਅਤੇ ਕੈਪਟਨ ਅਮਰਿੰਦਰ ਸਿੰਘ, ਸੁਖਪਾਲ ਖਹਿਰਾ ਅਤੇ ਉਸ ਤੋਂ ਬਾਅਦ ਵੱਖ ਵੱਖ ਪਾਰਟੀ ਦੇ ਜਿਹੜੇ ਹੋਰ ਨੁਮਾਇੰਦੇ ਨੇ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ। ਕੀ ਕੁਛ ਦਿੱਤੀ ਉਹਨਾਂ ਨੇ ਪ੍ਰਤੀਕਿਰਿਆ, ਇੱਕ ਵਾਰੀ ਤੁਹਾਨੂੰ ਉਹ ਸੁਣਾ ਦਿੰਦੇ ਹਾਂ। ਕਮਿਸ਼ਨ ਦੀ ਰਿਪੋਰਟ ਦੇ ਵਿੱਚ ਜੋ ਫਾਈਂਡਿੰਗ ਆਈਆਂ, ਇਹ ਫਾਈਂਡਿੰਗ ਦੇ ਉੱਤੇ ਫਾਈਨਲ ਅਥਾਰਟੀ ਵਿਧਾਨ ਸਭਾ, ਅਤੇ ਇਹ ਫਾਈਂਡਿੰਗ ਦੇ ਉੱਤੇ ਡਿਸਿਪਲੀ ਐਕਸ਼ਨ ਲੈਣਾ ਸਰਕਾਰ ਦਾ ਕੰਮ ਆ, ਅਤੇ ਨਾਲ ਦੀ ਨਾਲ ਜੋ ਕ੍ਰਿਮੀਨਲ ਪ੍ਰੋਸੀਡਿੰਗ ਆ ਉਹ ਲਹਿਦਾ ਚੱਲਦੀਆਂ। ਜੇ ਡਿਸਿਪਲੀ ਐਕਸ਼ਨ ਤੁਸੀਂ ਕਹਿੰਦੇ ਹੋ IPS ਅਫਸਰਾਂ ਉੱਤੇ ਲੈ ਨਹੀਂ ਸਕਦੇ, ਤੁਸੀਂ ਰਿਕਮੈਂਡ ਕਰਕੇ ਭੇਜੋ, ਤੁਸੀਂ ਸੈਂਟਰਲ ਗੌਰਮੈਂਟ ਨੂੰ ਭੇਜੋ ਕਿ ਇੱਥੇ ਐਕਸ਼ਨ ਲਿਆ ਜਾਵੇ, ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਸਾਰੇ ਮੈਂਬਰ ਰੈਜੋਲੂਸ਼ਨ ਪਾਸ ਕਰਕੇ ਸੈਂਟਰ ਸਰਕਾਰ ਨੂੰ ਭੇਜਣਗੇ, ਦੇਖਾਂਗੇ ਸੈਂਟਰ ਸਰਕਾਰ ਕਿਵੇਂ ਨਹੀਂ ਇਹਦੇ 'ਤੇ ਐਕਸ਼ਨ ਲੈਂਦੀ। ਔਰ ਤੁਸੀਂ ਇੱਕ ਸਿੰਪਲੀ ਇਹ ਕਰਕੇ ਕਿ ਬਸ ਇੱਕ CBI ਨੂੰ ਭੇਜ ਕੇ ਬਿਲਕੁਲ ਖਤਮ ਕਰ ਦਿੱਤਾ। ਇਹ ਬਹੁਤ ਹੀ ਸੀਰੀਅਸ ਮਾਮਲਾ ਔਰ ਇਹ ਬਹੁਤ ਹੀ ਅਫਸੋਸ ਦੀ ਗੱਲ ਹੈ। ਗਲਤ ਕੰਮ ਕੀਤਾ ਅਮਰਿੰਦਰ ਸਿੰਘ ਦੀ ਸਰਕਾਰ ਨੇ, ਔਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਫਿਰ ਦੋਸ਼ੀ ਪੁਲਿਸ ਵਾਲਿਆਂ ਨੂੰ, ਦੋਸ਼ੀ ਅਫਸਰਾਂ ਨੂੰ ਇੱਕ ਵਾਰ ਫਿਰ ਬਚਾਇਆ ਗਿਆ ਵਾ ਇਸ ਦੇ ਨਾਲ। ਔਰ ਦੂਸਰਾ ਪੱਖ ਇਹਦਾ ਇਹ ਵੀ ਹੈ ਨਾਲ ਕਿ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਇਨਕੁਆਇਰੀ ਕੀਤੀ ਹੈ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ, ਉਹਦੇ ਤੱਥ ਜਨਤਕ ਹੋਣੇ ਚਾਹੀਦੇ ਆ। ਅਗਰ ਨਹੀਂ ਵੀ ਪੰਜਾਬ ਦੀ ਵਿਧਾਨ ਸਭਾ ਆ ਰਹੀ ਤਾਂ ਕਿਹੜੇ ਲੋਕ ਸੀਗੇ ਜਿਨ੍ਹਾਂ ਨੇ ਇਸ ਦੀ, ਗੁਰੂ ਗ੍ਰੰਥ ਸਾਹਿਬ ਦੀ ਵਿਸ਼ੇਸ਼ ਤੌਰ ਤੇ ਬੁਰਜ ਜਵਾਹਰ ਸਿੰਘ ਵਾਲੇ ਇੰਸੀਡੈਂਟ ਦੀ ਬੇਦ ਵੀ? ਇਨ ਦਾ ਰੈਕਮੈਂਡੇਸ਼ਨ ਦਾ ਕਮਿਸ਼ਨ ਹੈਡ ਸੁਜੈਸਟਿਡ ਗਿਵਿੰਗ ਦੀ ਕੇਸ ਟੂ ਸਮ SIT to be formed from the district or outside the zone in Punjab, but as senior officers are involved in this, I considered it better to give it to the CBI, where there would be in complete there would be no partiality in any investigation. Captain Amrinder Singh hora nu vi shayad is kisam de detail de vich jaan di zarurat payi hove, te ise layi unna ne mera khayal hai vi CBI de hawale eh jaanch kiti hai, par assi kull mila ke bhart sarkar to zarur mang karde ha ਕਿ CBI ਦੀ ਜਾਂਚ ਨੂੰ ਤੇਜ਼ ਕੀਤਾ ਜਾਵੇ ਔਰ CBI ਨੂੰ ਟਾਈਮ ਬਾਉਂਡ ਕਰਕੇ ਇਹ ਜਿਹੜੇ ਅਸਲੀ ਗੁਨਾਹਗਾਰ ਨੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਨ। ਕਿਸੇ ਜਸਟਿਸ ਰਣਜੀਤ ਸਿੰਘ ਰੰਧਾਵਾ ਕਮਿਸ਼ਨ ਦੀ ਰਿਪੋਰਟ ਆ ਚੁੱਕੀ ਹੈ, ਜਿਹਨੂੰ ਕਿ ਮੁੱਖ ਮੰਤਰੀ ਸਾਹਿਬ ਜਨਤਕ ਕਰਨ ਲਈ ਤਿਆਰ ਨਹੀਂ ਹੈਗੇ।
ਵਿਧਾਨਸਭਾ ਦੇ ਵਿੱਚ ਬਹਿਸ ਵਾਸਤੇ ਰੱਖਣੀ ਆ, ਅੱਛੀ ਗੱਲ ਆ। ਵਿਧਾਨਸਭਾ ਦੇ ਵਿੱਚ ਨੁਮਾਇੰਦੇ ਚੁਣ ਕੇ ਕੌਣ ਭੇਜਦਾ? ਲੋਕਤੰਤਰ ਆ, ਲੋਕ ਭੇਜਦੇ ਆ, ਅਤੇ ਫਿਰ ਲੋਕਾਂ ਦੇ ਵਿੱਚ ਜਨਤਕ ਕਿਉਂ ਨਹੀਂ? ਸੋ ਅੱਜ CBI ਦੀ ਜਾਂਚ, CBI ਦੀ ਜਾਂਚ ਬੈਬਲ ਕਾਂਡ ਦੀ, ਜਿਹੜੀਆਂ ਕਿ ਪਹਿਲਾਂ ਵੀ ਬਹੁਤ ਸਾਰੀਆਂ ਜਾਂਚਾਂ ਹੋ ਚੁੱਕੀਆਂ, ਸਾਰਾ ਕੁਝ ਪਤਾ A to Z ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ, A to Z ਸਾਰੀ ਗੱਲ ਦੀ ਉਹਨਾਂ ਕੋਲ ਜਾਣਕਾਰੀ ਹੈ। ਸਿਰਫ ਮਸਲੇ ਨੂੰ ਲਟਕਾਉਣ ਵਾਸਤੇ, ਲਿੰਗਰ ਔਨ ਕਰਨ ਵਾਸਤੇ, ਤਾਂ ਕਿ ਸੇਕ ਕਿਤੇ ਬਾਦਲਾਂ ਤੱਕ ਨਾ ਪਹੁੰਚੇ, ਬਾਦਲਾਂ ਦੇ ਪਰਿਵਾਰ ਤੱਕ ਨਾ ਪਹੁੰਚੇ। ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਅਤੇ ਬਾਦਲ ਫੈਮਿਲੀ ਦੇ ਜਿਹੜਾ ਗੁਪਤ ਸੰਧੀ ਹੈਗੀ, ਹੁਣ ਤਾਂ ਲੋਕਾਂ ਦੇ ਵਿੱਚ ਉਹ ਜਗਜਾਰ ਹੋ। ਤਾਂ ਤੁਸੀਂ ਵੱਖ ਵੱਖ ਪ੍ਰਤੀਕਿਰਿਆ ਦੇਖੀ, ਕੈਪਟਨ ਅਮਰਿੰਦਰ ਸਿੰਘ, ਜਸਟਿਸ ਨਾਰੰਗ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹਨਾਂ ਨੂੰ ਮਿਲ ਚੁੱਕੀ ਹੈ, ਅਤੇ ਵਿਰੋਧੀ ਧਿਰਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇਕਰ ਤੁਹਾਨੂੰ ਰਿਪੋਰਟ ਆ ਚੁੱਕੀ ਹੈ ਤਾਂ ਕਿਉਂ ਨਹੀਂ ਤੁਸੀਂ ਇਹਨੂੰ ਜਨਤਕ ਕਰਦੇ? ਕਿਉਂ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਲੱਗਦਾ ਕਿ ਅਜਿਹੀ ਗੱਲ ਹੈ ਜਿਸ ਕਰਕੇ ਬਾਦਲਾਂ ਨੂੰ ਨੁਕਸਾਨ ਹੁੰਦਾ? ਅਤੇ ਇਹ ਗੱਲ ਸੁਣਨ ਨੂੰ ਮਿਲ ਰਹੀ ਹੈ, ਵਿਰੋਧੀ ਧਿਰ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਤੁਹਾਡੀ ਕੀ ਗੱਲਬਾਤ ਹੈ ਬਾਦਲ ਪਰਿਵਾਰ ਦੇ ਨਾਲ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੁਹਾਡੀ ਕੀ ਆਪਸ 'ਚ ਹੱਟੀ ਸੱਟੀ ਹੈ? ਇਹ ਲੋਕਾਂ ਦੇ ਸਾਹਮਣੇ ਲੈ ਕੇ ਆਓ। ਅਗਰ ਲੈ ਕੇ ਹੀ ਆਉਣੀ ਹੈ ਨਾ ਗੱਲ, ਤਾਂ ਮੈਨੂੰ ਲੱਗਦਾ ਕਿ ਇਹ ਲੈ ਕੇ ਆਉਣੀ ਚਾਹੀਦੀ ਹੈ ਕਿ ਦੇਖੋ ਇਹ ਲੋਕਾਂ ਨੇ ਇਹ ਕੰਮ ਕੀਤਾ, ਅਸੀਂ ਇਹਨਾਂ ਦਾ ਪਰਦਾਫਾਸ਼ ਕੀਤਾ ਔਰ ਅਸੀਂ ਹੁਣ ਇਹ ਕਰਾਂਗੇ। ਦਿਸ ਇਜ਼ ਆਈ ਥਿੰਕ ਅ ਰੋਡ ਮੈਪ ਜਿਹੜੇ ਲੋਕਾਂ ਨੂੰ ਵਾਕਈ ਹੀ ਉਹਨਾਂ ਦੀ ਭਾਵਨਾਵਾਂ ਨੂੰ, ਉਹਨਾਂ ਦੇ ਸੈਂਟੀਮੈਂਟਸ ਨੂੰ ਹਰਟ ਨਹੀਂ ਕਰੇਗਾ, ਉਹਨਾਂ ਨੂੰ ਫਾਇਦਾ ਪਹੁੰਚਾਏਗਾ। ਅਤੇ ਗੱਲ ਹੋਣੀ ਚਾਹੀਦੀ ਹੈ ਫਾਇਦਾ ਪਹੁੰਚਾਉਣ ਦੀ, ਗੱਲ ਹੋਣੀ ਚਾਹੀਦੀ ਹੈ ਕਿ ਜੋ ਵਾਕਈ ਹੀ ਅਸਲੀ ਮੁੱਦੇ ਨੇ ਉਹ ਸਿਆਸਤਦਾਨਾਂ ਵੱਲੋਂ ਸਾਹਮਣੇ ਲੈ ਕੇ ਆਉਣੇ ਚਾਹੀਦੇ ਨੇ। ਇਹ ਨਹੀਂ ਕਿ ਧਾਰਮਿਕ ਮਸਲਿਆਂ ਨੂੰ ਤੁਸੀਂ ਉੱਤੇ ਰੱਖ ਦਿਓ ਔਰ ਸਿਆਸੀ ਮਸਲਿਆਂ ਨੂੰ ਤੁਸੀਂ ਜਿਹੜਾ ਹੈਗਾ ਉੱਤੇ ਰੱਖ ਦਿਓ ਔਰ ਧਾਰਮਿਕ ਮਸਲਿਆਂ ਨੂੰ ਤੁਸੀਂ ਥੱਲੇ ਰੱਖ ਕੇ ਲੋਕਾਂ ਦੇ ਨਾਲ ਖਿਲਵਾੜ ਕਰੋ। ਅੱਜ ਇਸੀ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਕਾਲਸ ਮੈਨੂੰ ਆਉਣੀ ਸ਼ੁਰੂ ਹੋ ਚੁੱਕੀਆਂ ਹਨ, ਤੁਹਾਡੀ ਕਾਲਸ ਵੀ ਲਵਾਂਗਾ। ਜੇਕਰ ਤੁਸੀਂ ਵੀ ਮੇਰੇ ਨਾਲ ਇਸ ਮੁਤਲਕ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਲਾਈਵ ਕਾਲ ਕਰ ਸਕਦੇ ਹੋ ਹੇਠ ਲਿਖੇ ਨੰਬਰ ਦੇ ਉੱਤੇ ਔਰ ਤੁਸੀਂ ਵੀ ਰੱਖ ਸਕਦੇ ਹੋ ਆਪਣੀ ਗੱਲ। ਫਿਲਹਾਲ ਰੁਕ ਰਹੇ ਹਾਂ ਇੱਕ ਨਿੱਕੇ ਜਿਹੇ ਵਕਫੇ ਲਈ ਔਰ ਵਕਫੇ ਤੋਂ ਬਾਅਦ ਵੀ ਸਾਡੀ ਇਹ ਖਾਸ ਪੇਸ਼ਕਸ਼ ਬਦਸਤੂਰ ਜਾਰੀ ਹੈ।